ਤੇ ਮੈਨੂੰ ਪ੍ਰਾਊਡ ਹੈ ਕਿ ਮੈਂ ਤਜਿੰਦਰਪਾਲ ਸਿੰਘ ਤੂਰ ਦੀ ਵਾਈਫ ਹਾਂ ਤੇ ਮੇਰੇ ਹਸਬੰਡ ਸੈਕਿੰਡ ਟਾਈਮ ਏਸ਼ੀਅਨਸ ਦੇ ਏਸ਼ੀਅਨ ਗੇਮਸ ਦੇ ਵਿੱਚ ਉਹਨਾਂ ਨੇ ਗੋਲਡ ਜਿੱਤਿਆ ਇਹਦੇ ਨਾਲ ਹੀ ਏਸ਼ੀਆ ਦਾ ਰਿਕਾਰਡ ਉਹਨਾਂ ਦੇ ਨਾਮ ਹੈ ਅਗਰ ਆਪਾਂ 올림픽 ਦੀ ਮੈਡਲ ਟੈਲੀ ਦੇਖੀਏ ਤਾਂ ਚਾਈਨਾ ਜਾਪਾਨ ਹਮੇਸ਼ਾ ਟੌਪ 5 ਚ ਹੁੰਦੇ ਨੇ ਤੇ ਉਹਨਾਂ ਕੰਟਰੀਜ਼ ਨੂੰ ਹਰਾ ਕੇ ਗੋਲਡ ਜਿੱਤਣਾ ਇਹ ਆਪਣੇ ਆਪ 'ਚ ਇੱਕ ਬਹੁਤ ਹੀ ਵੱਡੀ ਮਾਣ ਦੀ ਗੱਲ ਹੈ ਪੰਜਾਬੀ ਨਿਊਜ਼ ਕਾਰਨਰ ਤੇ ਤੁਹਾਡਾ ਸਵਾਗਤ ਹੈ ਮੈਂ ਹਰਗੋਪਾਲ ਸਿੰਘ ਤਜਿੰਦਰਪਾਲ ਸਿੰਘ ਤੂਰ ਦੇ ਵੱਲੋਂ ਗੋਲਡ ਮੈਡਲ ਜਿੱਤੇ ਗਏ ਸ਼ਾਟ ਪੁੱਟ ਦੇ ਵਿੱਚ ਉਹਨਾਂ ਦੇ ਪਤਨੀ ਸਾਡੇ ਨਾਲ ਨੇ ਪਹਿਲਾਂ ਤਾਂ ਜੀ ਕਿਵੇਂ ਦਾ ਮੂਮੈਂਟ ਹੈ ਕਿ ਬਹੁਤ ਲੰਬੇ ਸਮੇਂ ਬਾਅਦ ਇੰਡੀਆ ਨੇ ਵਧੀਆ ਪ੍ਰਦਰਸ਼ਨ ਏਸ਼ੀਅਨ ਖੇਡਾਂ ਦੇ ਵਿੱਚ ਕੀਤਾ ਤੇ ਤੁਹਾਡੇ ਹਸਬੰਡ ਗੋਲਡ ਮੈਡਲ ਲੈ ਕੇ ਆਏ ਨੇ ਬਿਲਕੁਲ ਇੰਡੀਆ ਨੇ ਫਸਟ ਟਾਈਮ 100 ਮੈਡਲਸ ਏਸ਼ੀਅਨ ਗੇਮ ਦੇ ਵਿੱਚ ਲਏ ਨੇ ਤੇ ਜਿਹਦੇ ਵਿੱਚ 25 ਗੋਲਡ ਮੈਡਲਸ ਇਹ ਪੂਰੇ ਦੇਸ਼ ਦੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਮੇਰੇ ਹਸਬੰਡ ਸੈਕਿੰਡ ਟਾਈਮ ਏਸ਼ੀਅਨਸ ਦੇ ਏਸ਼ੀਅਨ ਗੇਮਸ ਦੇ ਵਿੱਚ ਉਹਨਾਂ ਨੇ ਗੋਲਡ ਜਿੱਤਿਆ ਇਹਦੇ ਨਾਲ ਹੀ ਏਸ਼ੀਆ ਦਾ ਰਿਕਾਰਡ ਉਹਨਾਂ ਦੇ ਨਾਮ ਹੈ ਏਸ਼ੀਆ ਐਵੇਂ ਦਾ ਕੰਟੀਨੈਂਟ ਹੈ ਜਿਹਦੇ ਵਿੱਚ ਚਾਈਨਾ ਤੇ ਜਾਪਾਨ ਨੇ ਤੇ ਉਹ ਟੈਕਨੀਕਲੀ ਸਾਡੇ ਤੋਂ ਬਹੁਤ ਐਡਵਾਂਸ ਨੇ ਬਹੁਤ ਵੱਡੇ ਪੱਧਰ ਤੇ ਮੈਡਲ ਬਿਲਕੁਲ ਬਿਲਕੁਲ ਅਗਰ ਆਪਾਂ 올림픽 ਦੀ ਮੈਡਲ ਟੈਲੀ ਦੇਖੀਏ ਤਾਂ ਚਾਈਨਾ ਜਾਪਾਨ ਹਮੇਸ਼ਾ ਟੌਪ 5 ਚ ਹੁੰਦੇ ਨੇ ਤੇ ਉਹਨਾਂ ਕੰਟਰੀਜ਼ ਨੂੰ ਹਰਾ ਕੇ ਗੋਲਡ ਜਿੱਤਣਾ ਇਹ ਆਪਣੇ ਆਪ 'ਚ ਇੱਕ ਬਹੁਤ ਹੀ ਵੱਡੀ ਮਾਣ ਦੀ ਗੱਲ ਹੈ ਤੇ ਮੈਨੂੰ ਪ੍ਰਾਊਡ ਹੈ ਕਿ ਮੈਂ ਤਜਿੰਦਰਪਾਲ ਸਿੰਘ ਤੂਰ ਦੀ ਵਾਈਫ ਹਾਂ ਤੇ ਮੈਨੂੰ ਇੱਕ ਪਰਮਾਤਮਾ ਨੇ ਜ਼ਿੰਮੇਵਾਰੀ ਦਿੱਤੀ ਆ ਦੇਸ਼ ਨੂੰ ਦੇਸ਼ ਦੇ ਇੱਕ ਖਿਡਾਰੀ ਨੂੰ ਪ੍ਰਮੋਟ ਕਰਨ ਦੀ ਤਾਂ ਮੈਂ ਬਿਲਕੁਲ ਦਿਲ ਔਰ ਜਾਨ ਤੋਂ ਨਿਭਾ ਰਹੀ ਹਾਂ ਤੇ ਨਿਭਾਉਂਦੀ ਰਹਾਂਗੀ ਕਿਉਂਕਿ ਵਾਈਫ ਦਾ ਹੱਥ ਵੀ ਬਹੁਤ ਵੱਡਾ ਹੁੰਦਾ ਪਿੱਛੇ ਕਹਿੰਦੀ ਸਾਰਾ ਕੁਝ ਮੈਨੇਜ ਕਰਨਾ ਸਾਂਭਣਾ ਉਹਨਾਂ ਦੇ ਪਿੱਛੋਂ ਘਰ ਨੂੰ ਤੇ ਤੁਸੀਂ ਉਹਨਾਂ ਦੇ ਪਿੱਛੋਂ ਜਿਹੜਾ ਘਰ ਸਾਂਭਿਆ ਤੇ ਉਹਨਾਂ ਨੇ ਤੁਹਾਡੇ ਲਈ ਜਾਂ ਦੇਸ਼ ਲਈ ਆਪਣੇ ਲਈ ਮੈਡਲ ਲਿਆਂਦਾ ਹੈ ਤੇ ਕਿਵੇਂ ਦੇਖਦੇ ਹੋ 올림픽 ਦਾ ਇਸ ਤੋਂ ਬਾਅਦ ਜਿਹੜਾ ਪੈਰਿਸ ਦੇ ਵਿੱਚ ਹੋਣ ਜਾ ਰਹੀ ਹੈ ਉਹਦੇ ਵਿੱਚ ਤੁਹਾਨੂੰ ਉਮੀਦ ਹੈ ਵੀ ਇਹੀ ਪ੍ਰਦਰਸ਼ਨ ਦੁਬਾਰਾ ਦੁਹਰਾਇਆ ਜਾਊਗਾ ਹਾਂਜੀ ਬਿਲਕੁਲ ਐਕਚੁਅਲੀ ਸਾਡੇ ਘਰ ਥੋੜਾ ਜਿਹਾ ਡਿਫਰੈਂਟ ਮਾਹੌਲ ਹੈ ਜਿੱਦਾਂ ਫਾਦਰ ਇਨ ਲਾਅ ਨਹੀਂ ਹੈਗੇ ਤਾਂ ਘਰੇ ਮਦਰ ਇਨ ਲਾਅ ਨੇ ਤੇ ਉਹਨਾਂ ਨੂੰ ਹੈਲਪ ਕਰਨਾ ਤੇ ਉਹਨਾਂ ਨੂੰ ਸਪੋਰਟ ਕਰਨਾ ਮੇਰੀ ਜ਼ਿੰਮੇਵਾਰੀ ਹੈ ਕਿਉਂਕਿ ਘਰ ਦੀ ਸਾਰੇ ਕੰਮ ਦੀ ਜ਼ਿੰਮੇਵਾਰੀ ਮੇਰੀ ਹੈ ਤਾਂ ਡੈਫੀਨੇਟਲੀ ਮੈਂ ਉਹਨਾਂ ਨੂੰ ਘਰ ਦੇ ਕੰਮਾਂ ਤੋਂ ਫ੍ਰੀ ਰੱਖਦੀ ਹਾਂ ਬਿਲਕੁਲ ਕੰਪਲੀਟਲੀ ਤਾਂ ਕਿ ਉਹਨਾਂ ਦੀ ਰੈਸਟ ਉਹਨਾਂ ਦੀ ਟ੍ਰੇਨਿੰਗ ਤੇ ਉਹਨਾਂ ਦੀ ਡਾਈਟ ਬਿਲਕੁਲ ਡਿਸਟਰਬ ਨਾ ਹੋਵੇ ਤੇ ਇਸ ਤੋਂ ਇਲਾਵਾ ਅਸੀਂ ਸਾਡਾ ਟਾਰਗੇਟ ਹੈ ਕਿ ਜਿਹੜਾ ਵਰਲਡ ਲੈਵਲ ਦਾ ਕੋਈ ਵੀ ਕੰਪੀਟੀਸ਼ਨ ਹੋਵੇ ਕਿਉਂਕਿ ਇਸ ਤੋਂ ਪਹਿਲਾਂ ਓਰੀਗਨ ਦੇ ਟਾਈਮ 'ਤੇ ਉਹਨਾਂ ਦੀ ਗ੍ਰੋਇਨ ਇੰਜਰੀ ਹੋ ਗਈ ਸੀ ਹੁਣ ਵਰਲਡ ਚੈਂਪੀਅਨਸ਼ਿਪ ਉਹਨਾਂ ਨੂੰ ਸਕਿਪ ਕਰਨੀ ਪਈ ਕਿਉਂਕਿ ਉਹਨਾਂ ਦੀ ਇੰਜਰੀ ਸੀ ਬਟ ਸਾਡਾ ਟਾਰਗੇਟ ਹੈ ਜੋ ਅਸੀਂ ਨਾਰਮਲੀ ਹਰ ਰੋਜ਼ ਡਿਸਕਸ ਕਰਦੇ ਹਾਂ ਕਿ ਵਰਲਡ ਲੈਵਲ 'ਤੇ ਜਿੱਥੇ ਰਿਆਨ ਕਰੂਜ਼ਰ ਹੋਵੇ ਯੂ ਐੱਸ ਏ ਦਾ ਜਿਹੜਾ ਵਰਲਡ ਰਿਕਾਰਡ ਹੋਲਡਰ ਹੈ ਜਿਹੜਾ ਸ਼ਾਟ ਪੁੱਟ ਦਾ ਉਹ ਜਿੱਥੇ ਉਹ ਪ੍ਰੈਜ਼ੈਂਟ ਹੋਵੇ ਉੱਥੇ ਅਸੀਂ 5 ਪਲੱਸ ਰੋਲ ਆਉਣਾ ਚਾਹੁੰਦੇ ਹਾਂ ਤਾਂ ਡੈਫੀਨੇਟਲੀ ਮੇਰੀ ਵੀ ਉਨੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਘਰ ਦੇ ਜੋ ਵੀ ਜ਼ਿੰਮੇਵਾਰੀਆਂ ਨੇ ਉਹਨਾਂ ਤੋਂ ਇਹਨਾਂ ਨੂੰ ਦੂਰ ਰੱਖਾਂ ਤੇ ਇਹ ਆਪਣੀ ਗੇਮ 'ਤੇ ਕੰਸਨਟ੍ਰੇਟ ਕਰਨ ਤੇ ਆਉਣ ਵਾਲੀ 올림픽 ਦੇ ਵਿੱਚ ਵਾਹਿਗੁਰੂ ਮਿਹਰ ਕਰੇ ਕਿ ਅਸੀਂ ਮੈਡਲ ਦੇ ਨਾਲ ਇਹਨਾਂ ਨੂੰ ਐਵੇਂ ਰਿਸੀਵ ਕਰੀਏ ਇੱਕ ਸਵਾਲ ਹੋਰ ਸੀ ਕਿ ਸਰਕਾਰਾਂ ਦੇ ਉੱਤੇ ਖਿਡਾਰੀਆਂ ਦੇ ਵੱਲੋਂ ਅਕਸਰ ਹੀ ਇਹ ਗਿਲਾ ਹੁੰਦਾ ਕਿ ਸਾਨੂੰ ਸਰਕਾਰਾਂ ਸਪੋਰਟ ਨਹੀਂ ਕਰਦੀਆਂ ਜਾਂ ਸਾਡੀ ਫਾਈਨੈਂਸ਼ੀਅਲੀ ਸਪੋਰਟ ਨਹੀਂ ਕਰਦੀਆਂ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਸਰਕਾਰ ਇਸ ਵਾਰ ਨਵੀਂ ਬਣੀ ਆ ਪੰਜਾਬ ਦੇ ਵਿੱਚ ਖਿਡਾਰੀਆਂ ਨੂੰ ਕੋਈ ਸਪੋਰਟ ਮਿਲਿਆ ਕਿ ਨਹੀਂ ਮਿਲਿਆ ਬਿਲਕੁਲ ਇਸ ਸਰਕਾਰ ਦੇ ਜੋ ਮੈਂ ਬਹੁਤ ਹੀ ਹੌਸਲਾ ਅਫਜ਼ਾਈ ਵਾਲੀ ਗੱਲ ਦੱਸਣਾ ਚਾਹੁੰਦੀ ਹਾਂ ਕਿ ਪਹਿਲੀ ਸਰਕਾਰ ਐਵੇਂ ਦੀ ਹੋਈ ਹੈ ਜਿਨ੍ਹਾਂ ਨੇ ਗੇਮਸ ਦੇ ਵਿੱਚ ਪਾਰਟਿਸਿਪੇਟ ਕਰਨ ਤੋਂ ਪਹਿਲਾਂ ਪ੍ਰਾਈਜ਼ ਮਨੀ ਦਿੱਤੀ ਆ ਤਾਂ ਕਿ ਉਹ ਆਪਣੀ ਪ੍ਰਿਪਰੇਸ਼ਨ ਕਰ ਸਕਣ ਤਾਂ 8 ਲੱਖ ਇਹਨਾਂ ਨੇ ਵਰਲਡ ਚੈਂਪੀਅਨਸ਼ਿਪ ਦੇ ਲਈ ਜੋ ਵਰਲਡ ਚੈਂਪੀਅਨਸ਼ਿਪ ਦੇ ਲਈ ਕੁਆਲੀਫਾਈ ਕਰਦਾ ਉਹਨਾਂ ਨੂੰ 8 ਲੱਖ ਰੁਪਿਆ ਤੇ ਜੋ 올림픽 ਦੇ ਲਈ ਕੁਆਲੀਫਾਈ ਕਰਦਾ 올림픽 ਜਾਣ ਤੋਂ ਪਹਿਲਾਂ ਉਹਨਾਂ ਨੂੰ 15 ਲੱਖ ਰੁਪਿਆ ਦਿੱਤਾ ਜਾ ਰਿਹਾ ਸਰਕਾਰ ਵੱਲੋਂ ਤੇ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਬਿਲਕੁਲ ਕਿਉਂਕਿ ਦੇਖੋ ਜਿੰਨੇ ਵੀ ਰਿਕੁਆਇਰਮੈਂਟਸ ਹੁੰਦੇ ਨੇ ਇੱਕ ਅਥਲੀਟ ਦੀਆਂ ਉਹ ਫਾਈਨੈਂਸ਼ੀਅਲੀ ਹੁੰਦੀਆਂ ਹਰ ਇੱਕ ਨੇ ਇਕਵਿਪਮੈਂਟ ਖਰੀਦਣਾ ਤਾਂ ਉਹਦੇ ਲਈ ਫਾਈਨੈਂਸ ਚਾਹੀਦਾ ਆ ਪਰਫਾਰਮ ਕਰਕੇ ਉਸ ਤੋਂ ਬਾਅਦ ਪਰਫਾਰਮ ਦਾ ਖਰਚ ਹੁੰਦਾ ਤੇ ਉਸ ਤੋਂ ਬਾਅਦ ਜਿਹੜੀ ਪ੍ਰਾਈਜ਼ ਮਨੀ ਮਿਲਦੀ ਆ ਉਹ ਇੰਨੀ ਵੈਲਿਊਏਬਲ ਨਹੀਂ ਹੁੰਦੀ ਪਰ ਜਿਹੜੀ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਇੱਕ ਅਥਲੀਟ ਨੂੰ ਪ੍ਰਾਈਜ਼ ਮਨੀ ਮਿਲਦੀ ਆਈ ਥਿੰਕ ਉਹ ਬਹੁਤ ਵੱਡਾ ਇਨੀਸ਼ੀਏਟਿਵ ਹੈ ਕਿਉਂਕਿ ਚਲੋ ਟੂਰ ਸਾਹਿਬ ਤਾਂ ਆਲਰੇਡੀ ਇੱਕ ਵੈਲ ਐਸਟੈਬਲਿਸ਼ਡ ਅਥਲੀਟ ਸੀਗੇ ਹੈਨਾ ਬਟ ਉਹ ਅਥਲੀਟ ਜਿਹੜੇ ਨਵੇਂ ਉੱਭਰੇ ਨੇ ਜਿਨ੍ਹਾਂ ਨੇ ਪਹਿਲੀ ਵਾਰੀ ਏਸ਼ੀਅਨ ਗੇਮ ਦੇ ਪਾਰਟਿਸਿਪੇਟ ਕਰਨਾ ਸੀ ਜੋ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈਗੇ ਉਹਨਾਂ ਨੂੰ 8 ਲੱਖ ਜਾਂ 15 ਲੱਖ ਰੁਪਿਆ ਮਿਲਣਾ ਇੱਕ ਬਹੁਤ ਵੱਡੀ ਗੱਲ ਹੈ ਤਾਂ ਡੈਫੀਨੇਟਲੀ ਜਦੋਂ ਦੇ ਐਵੇਂ ਦੇ ਇਨੀਸ਼ੀਏਟਿਵ ਸਰਕਾਰ ਲਵੇਗੀ ਤਾਂ ਆਪਣੇ ਅਥਲੀਟਸ ਹੋਰ ਉੱਭਰ ਕੇ ਬਾਹਰ ਆਉਣਗੇ ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫਿਰ ਤੋਂ ਤੁਹਾਡਾ ਥੈਂਕ ਯੂ ਸੋ ਮਚ ਤੇ ਮੈਨੂੰ ਪ੍ਰਾਊਡ ਹੈ ਕਿ ਮੈਂ ਤਜਿੰਦਰਪਾਲ ਸਿੰਘ ਤੂਰ ਦੀ ਵਾਈਫ ਹਾਂ ਤੇ ਮੇਰੇ ਹਸਬੰਡ ਸੈਕਿੰਡ ਟਾਈਮ ਏਸ਼ੀਅਨਸ ਦੇ ਏਸ਼ੀਅਨ ਗੇਮਸ ਦੇ ਵਿੱਚ ਉਹਨਾਂ ਨੇ ਗੋਲਡ ਜਿੱਤਿਆ ਇਹਦੇ ਨਾਲ ਹੀ ਏਸ਼ੀਆ ਦਾ ਰਿਕਾਰਡ ਉਹਨਾਂ ਦੇ ਨਾਮ ਹੈ ਅਗਰ ਆਪਾਂ 올림픽 ਦੀ ਮੈਡਲ ਟੈਲੀ ਦੇਖੀਏ ਤਾਂ ਚਾਈਨਾ ਜਾਪਾਨ ਹਮੇਸ਼ਾ ਟੌਪ 5 ਚ ਹੁੰਦੇ ਨੇ ਤੇ ਉਹਨਾਂ ਕੰਟਰੀਜ਼ ਨੂੰ ਹਰਾ ਕੇ ਗੋਲਡ ਜਿੱਤਣਾ ਇਹ ਆਪਣੇ ਆਪ 'ਚ ਇੱਕ ਬਹੁਤ ਹੀ ਵੱਡੀ ਮਾਣ ਦੀ ਗੱਲ ਹੈ ਪੰਜਾਬੀ ਨਿਊਜ਼ ਕਾਰਨਰ ਤੇ ਤੁਹਾਡਾ ਸਵਾਗਤ ਹੈ ਮੈਂ ਹਰਗੋਪਾਲ ਸਿੰਘ ਤਜਿੰਦਰਪਾਲ ਸਿੰਘ ਤੂਰ ਦੇ ਵੱਲੋਂ ਗੋਲਡ ਮੈਡਲ ਜਿੱਤੇ ਗਏ ਸ਼ਾਟ ਪੁੱਟ ਦੇ ਵਿੱਚ ਉਹਨਾਂ ਦੇ ਪਤਨੀ ਸਾਡੇ ਨਾਲ ਨੇ ਪਹਿਲਾਂ ਤਾਂ ਜੀ ਕਿਵੇਂ ਦਾ ਮੂਮੈਂਟ ਹੈ ਕਿ ਬਹੁਤ ਲੰਬੇ ਸਮੇਂ ਬਾਅਦ ਇੰਡੀਆ ਨੇ ਇੰਨਾ ਵਧੀਆ ਪ੍ਰਦਰਸ਼ਨ ਏਸ਼ੀਅਨ ਖੇਡਾਂ ਦੇ ਵਿੱਚ ਕੀਤਾ ਤੇ ਤੁਹਾਡੇ ਹਸਬੰਡ ਗੋਲਡ ਮੈਡਲ ਲੈ ਕੇ ਆਏ ਨੇ ਬਿਲਕੁਲ ਇੰਡੀਆ ਨੇ ਫਸਟ ਟਾਈਮ 100
उन्होंने गोल्ड जितया। ये ही एशिया का रिकॉर्ड उन्होंने नाम है। एशिया एवं का कॉन्टीनेंट है जिद चाइना जापान ने, तो टैक्निकली साढ़े तो बहुत एडवांस ने, बिल्कुल बिल्कुल। अगर आप ओलंपिक की मैडल टैली देखिए तो चाइना जापान हमेशा टॉप फाइव च होंगे ने, तो उन्होंने कंट्रीज़ को हरा के गोल्ड जितना यह अपने आप च एक बहुत ही वड्डी माण की गल है। तो मैं प्राउड है कि मैं तजिंद्रपाल सिंह तूर की वाइफ हाँ, तो मैं मैं एक परमात्मा ने जिम्मेवारी दिती आ देश को देश के एक खिडारी प्रमोट करन दी, तां मैं बिल्कुल दिल और जान तो निभा रही हूँ तो निभाती रहांगी। क्योंकि वाइफ का हाथ भी बहुत वड्डा होता पिछे, क्योंकि सारा कुछ मैनेज करना सामना उन्होंने पिछों घर में, तो तुम उन्होंने पिछों जो घर सामभिया तो उन्होंने तेरे लिए देश लिए अपने लिए मैडल लिया है, तो किमें देखते हो ओलंपिक का इस बाद जो पैरिस के हो जा रही है वो तुम्हें उम्मीद है भी यही प्रदर्शन दोबारा दोहराया जाएगा? हाँ जी बिल्कुल। एक्चुअली साढ़े घर थोड़ा जहा डिफरेंट माहौल है, जिदा फादर इन लॉ नहीं है तो घर मदर इन लॉ ने, तो उन्होंने हेल्प करना तो उन्होंने सपोर्ट करना मेरी जिम्मेवारी है, तो घर की सारे काम की जिम्मेवारी मेरी है, तो डेफिनेटली मैं उन्होंने घर के कामों तो फ्री रखती हूँ बिल्कुल कंप्लीटली, ताकि उन्होंने रेस्ट उन्होंने ट्रेनिंग से उन्होंने डाइट बिल्कुल डिस्टर्ब ना हो। इस तो इलावा असली साडा टारगेट है कि जो वर्ल्ड लैवल का कोई भी कॉम्पीटिशन हो, क्योंकि इस तो पहला ओरेगन के टाइम भी उन्होंने ग्रोइन इंजरी हो गई थी, हूँ वर्ल्ड चैंपियनशिप उन्होंने स्किप करनी पी क्योंकि उन्होंने इंजरी से, बट साडा टारगेट है जो असं नॉर्मली हर रोज़ डिस्कस करते हैं कि वर्ल्ड लैवल से जिथे रियान क्रूजर हो, यूएसए का जो वर्ल्ड रिकॉर्ड होल्डर है जो शॉट पुट का, वो जिथे वो प्रेजेंट हो बाई प्लस प्रो लाना चाहते हैं, तो डेफिनेटली मेरी भी उन्नी जिम्मेवारी बनती है कि मैं घर के जो भी जिम्मेवारियां ने उन्होंने तो इन्हों दूर रखा, तो ये अपनी गेम से कॉन्सनट्रेट कर आने वाली ओलंपिक्स के वाहेगुरू मेहर करे कि असी मैडल के नाल इन्हों भी रिसीव करिए। एक सवाल होर से कि सरकार के उत्ते खिडारियों के वालों अक्सर ही यह गिला होंगे कि सानू सरकार सपोर्ट नहीं कर दियां जां साडी फाइनैंशियली सपोर्ट नहीं कर दियां, तुहानू की लगता कि जिहड़ी सरकार इस बार नवीं बनी आ पंजाब दे विच खिडारियों कोई सपोर्ट मिलिया कि नहीं मिलिया? बिल्कुल, इस सरकार की जो मैं बहुत ही हौसला अफजाई वाली गल दसना चाहनी हाँ कि पहली सरकार एवं की हुई है जिन्होंने गेम्स के पार्टीसपेट करन तो पहला प्राइज मनी दी है ता कि वो अपनी प्रिपरेशन कर सकन, तो 8 लाख इन्होंने वर्ल्ड चैंपियनशिप के लिए जो वर्ल्ड चैंपियनशिप के लिए क्वालीफाई करता उन्होंने 8 लाख रुपया, जो ओलंपिक्स के लिए क्वालीफाई करता ओलंपिक्स जाने तो पहला उन्होंने 15 लाख रुपया दिता जा रहा सरकार वालों, तो बहुत ही वधिया इनिशिएटिव है। बिल्कुल, क्योंकि देखो जिन्नी भी रिक्वायरमेंट्स होंगे ने एक अथलीट दियाँ फाइनैशियली होंगे, हर एक उन्हें इक्विपमेंट खरीदना तो फाइनैंस चाहिए आ, परफॉर्म करके उस तो बाद परफॉर्म तो खर्च तो होंगे, तो उस बाद जो प्राइज मनी मिलती है वो इन्नी वैल्यूएबल नहीं होंगी, बट जी कॉम्पीटिशन जान तो पहले एक अथलीट को प्राइज मनी मिलती है आई थिंक वो बहुत बड़ा इनिशिएटिव है, क्योंकि चलो टूर साहब तो ऑलरेडी एक वैल एस्टैबलिश अथलीट से है ना, बट वो अथलीट जो नवे उभरे ने जो जिन्होंने पहली बार एशियन गेम से पार्टीसपेट करना से जो फाइनैशियली स्ट्रोंग नहीं है उन्होंने 8 लाख या 15 लाख रुपया मिलना एक बहुत वड्डी गल है, तो डेफिनेटली उन्होंने एवं दे इनिशिएटिव सरकार लवेगी तो अपने अथलीट्स को उभर के बाहर आएंगे। बहुत बहुत मुबारक है।